ਯੋ ਵਟਸਐਪ ਜੀ ਕਿਵੇਂ ਹੋ ਕੀ ਹਾਲ ਚਾਲ ਬੱਬੂ ਮਾਨ ਸਾਹਿਬ ਦਾ ਨਵਾਂ ਗਾਣਾ ਆਇਆ ਜੀ ਗਾਣੇ ਦਾ ਨਾਮ ਹੈ ਨੀਲੀ ਛੱਤ ਸਿੰਗਰ ਲਿਰਿਕਸ ਕੰਪੋਜ਼ਰ ਮਿਊਜ਼ਿਕ ਸਭ ਕੁਝ ਬੱਬੂ ਮਾਨ ਸਾਹਿਬ ਨੇ ਖੁਦ ਨੇ ਕੀਤਾ ਲੈਟਸ ਚੈੱਕ ਆਊਟ ਸੁਣਦੇ ਹਾਂ ਗਾਣਾ ਕਿੱਦਾਂ ਦਾ ਆ ਜਾਓ ਨਾਲ ਨਾਲ ਮੈਂ ਚਾਹ ਪੀ ਲਾਂ ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ ਲਾਮ ਨਾ ਤੂੰ ਕਰ ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ ਡੇਰਿਆਂ ਚ ਇੱਜ਼ਤ ਨਿਲਾਮ ਨਾ ਤੂੰ ਕਰ ਇਹਦੇ ਨਾਲੋਂ ਚੰਗਾ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਜਿੱਦਾਂ ਆਪਣੀ ਪੁਰਾਣੀ ਕਹਾਵਤ ਨਹੀਂ ਹੈਗੀ ਉੱਤੇ ਰੱਬ ਥੱਲੇ ਜੱਬ ਹੈ ਨਾ ਉਹਦਾ ਮਾਨ ਸਾਹਿਬ ਕਹਿ ਰਹੇ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀ ਹੈ ਨਾ ਤੋ ਸਭ ਤੋਂ ਤਕੜੀ ਲਾਈਨ ਜਿਹੜੀ ਮੈਨੂੰ ਲੱਗ ਰਹੀ ਹੈ ਨਾ ਉਹ ਸਟਾਰਟਿੰਗ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਕਿ ਡੇਰਿਆਂ 'ਚ ਜਿੱਥੇ ਨਿਲਾਮ ਨਾ ਤੂੰ ਕਰ ਮੈਨੂੰ ਲੱਗਦਾ ਇਸ ਗਾਣੇ 'ਚ ਕਿਸੇ ਨੂੰ ਐਕਸਪੋਜ਼ ਕੀਤਾ ਜਾਊਗਾ ਕਿਸੇ ਨਾ ਕਿਸੇ ਨੂੰ ਕਿਉਂਕਿ ਜਦੋਂ ਮਾਨ ਸਾਹਿਬ ਵੱਡਾ ਕੋਈ ਗਾਣਾ ਕੱਢਦੇ ਹੈ ਨਾ ਜਿਹਦੀ ਲੈਂਥ ਜ਼ਿਆਦਾ ਹੁੰਦੀ ਆ ਉਦੋਂ ਫਿਰ ਗੱਲਾਂ ਲੰਬੀਆਂ ਹੀ ਪੈ ਜਾਂਦੀਆਂ ਲੈਟਸ ਗੋ ਸੁਣਦੇ ਆ 9 ਮਿੰਟ ਦਾ ਗਾਣਾ ਯਾਰ ਮੱਚ ਪਾਇਆ ਹੋਇਆ ਚਾਲੂ ਇਨਸਾਨ ਨੇ ਚੱਕ ਦਿੱਤੇ ਪਰਦੇ ਨੀ ਖਾਸੇ ਵਿਗਿਆਨ ਨੇ ਹਰ ਇੱਕ ਕਬੀਲਾ ਲਿਪੀ ਆਪਣੀ ਚ ਪੜਦਾ ਆਪਣੇ ਹਿਸਾਬ ਨਾਲ ਰੱਬ ਰਹਿੰਦਾ ਕੱਢਦਾ ਕੀ ਬਾਤ ਹੈ ਰੱਖੇ ਹਰ ਕੋਈ ਖੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਅਭੀ ਸਹੀ ਗੱਲ ਹੈ ਨਾ ਕਈ ਲੋਕ ਸੱਚੀ ਚਾਲੂ ਇਨਸਾਨਾਂ ਨੇ ਲੋਕਾਂ ਨੂੰ ਦੁਨੀਆਂ ਨੂੰ ਮਗਰ ਲਾ ਰੱਖਿਆ ਅਤੇ ਸਾਰੇ ਪੜਦੇ ਵਿਗਿਆਨ ਨੇ ਵੀ ਚੱਕਤਿਆ ਹੁਣ ਅੱਜ ਕੱਲ੍ਹ ਕੁਛ ਵੀ ਵਾਂਝਾ ਨਹੀਂ ਰਹਿ ਗਿਆ ਹੈ ਨਾ ਹਰੇਕ ਚੀਜ਼ ਦਾ ਲੋਕਾਂ ਨੂੰ ਟਾਈਮ ਟੂ ਟਾਈਮ ਪਤਾ ਲੱਗ ਜਾਂਦਾ ਵੀ ਆਹ ਚੀਜ਼ ਇੱਦਾਂ ਨਾ ਪਹਿਲਾਂ ਲੋਕ ਕਾਫੀ ਭੋਲੇ ਹੁੰਦੇ ਸੀ ਆਪਣੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਸੀ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਬਾਕੀ ਮਾਨ ਸਾਹਿਬ ਦੀਆਂ ਗੱਲਾਂ ਸਮਝਣੀਆਂ ਅਤੇ ਉਸ ਲੈਵਲ ਦੀ ਸੋਚ ਕਰਨੀ ਪੈਣੀਆਂ ਪਹਿਲਾਂ ਹੈ ਨਾ ਬਹੁਤ ਔਖੀਆਂ ਗੱਲਾਂ ਸਮਝ ਆਉਂਦੀਆਂ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਸਾਜਦਾ ਕਰੋ ਵੀ ਜਿਹਨੇ ਫੋਨ ਬਣਾਇਆ ਏ ਦੂਰ ਵਸੇਂਦਿਆਂ ਨੂੰ ਪਲਾਂ ਚ ਮਿਲਾਇਆ ਨੋ ਡਾਊਟ ਇੱਕ ਧੰਨਵਾਦ ਜਿਹਨੇ ਸਿਰ 'ਚ ਪਲੇਨ ਨੀ ਇੱਕ ਧੰਨਵਾਦ ਜਿਹਨੇ ਕੱਢੀ ਆ ਟ੍ਰੇਨ ਨੀ ਸਹੀ ਗੱਲ ਇੱਕ ਧੰਨਵਾਦ ਜਿਹਨੇ ਬਿਜਲੀ ਬਣਾਈ ਆ ਰੋਸ਼ਨੀਆਂ ਨਾਲ ਸਾਰੀ ਦੁਨੀਆ ਸਜਾਈ ਆ ਮੰਨਿਆ ਕਿ ਤੇਰੇ ਕੋਲ ਅੰਨਾ ਗਿਆਨ ਹੈ ਪਰ ਮੇਰੀ ਜਾਨ ਪਰ ਤੱਕ ਵਿਗਿਆਨ ਹੈ ਕਿਆ ਬਾਤ ਹੈ ਬਹੁਤ ਤਕੜੀ ਗੱਲ ਕਹਿ ਗਏ ਹਨ ਇਹਦੇ 'ਚ ਮਾਨ ਸਾਹਿਬ ਕਈ ਵਾਰੀ ਨਾ ਆਪਾਂ ਹਰੇਕ ਚੀਜ਼ ਨੂੰ ਲਾਈਟ ਲੈ ਜਾਂਦੇ ਹੈ ਨਾ ਆਪਾਂ ਕਦੇ ਕਿਸ ਚੀਜ਼ ਦਾ ਧੰਨਵਾਦ ਕੀਤਾ ਯਾਰ ਬਈ ਯਾਰ ਆਹ ਲਾਈਟਾਂ ਕਰਕੇ ਹੈ ਨਾ ਵੀਡੀਓ ਬਣ ਰਹੀ ਆ ਜਿਹਨੇ ਕੈਮਰੇ ਬਣਾਏ ਜਿਹਨੇ ਬਿਜਲੀ ਬਣਾਈ ਜਿਹਨਾਂ ਕਰਕੇ ਸਭ ਕੁਛ ਚੱਲ ਰਿਹਾ ਜਿਹਨਾਂ 'ਚ ਜਦੋਂ ਆਪਾਂ ਖੱਟੀ ਖਾ ਰਹੇ ਹਾਂ ਕਮਾਈ ਕਰ ਰਹੇ ਹਾਂ ਆਪਾਂ ਕਦੇ ਵੀ ਉਹ ਚੀਜ਼ਾਂ ਦਾ ਧੰਨਵਾਦ ਕਰਨਾ ਭੁੱਲ ਜਾਂਦੇ ਹਾਂ ਬਟ ਬਹੁਤ ਵਧੀਆ ਗੱਲ ਲੱਗੀ ਨਾ ਹਰੇਕ ਚੀਜ਼ ਦਾ ਧੰਨਵਾਦ ਕਰਿਆ ਕਰੋ ਬਲੈਸਡ ਰਿਹਾ ਕਰੋ ਹਰੇਕ ਚੀਜ਼ ਨੂੰ ਲੈ ਕੇ ਕਿ ਯਾਰ ਜੇ ਆਹ ਫੋਨ ਨਾ ਹੁੰਦੇ ਤਾਂ ਸ਼ਾਇਦ ਅੱਜ ਤੁਸੀਂ ਮੈਨੂੰ ਦੇਖ ਨਾ ਰਹੇ ਹੁੰਦੇ ਆਪਣੀ ਗੱਲਬਾਤ ਨਾ ਹੋ ਰਹੀ ਹੁੰਦੀ ਕਿੰਨਾ ਕੁਛ ਹੈ ਨਾ ਈਜ਼ੀ ਹੋ ਗਿਆ ਵਿਗਿਆਨ ਦੇ ਨਾਲ ਸੋ ਬਹੁਤ ਵਧੀਆ ਗੱਲ ਹੈ ਨਾ ਇੱਕ ਇੰਟਲੈਕਚੁਅਲ ਜੀ ਚੀਜ਼ ਲੱਗ ਰਹੀ ਹੈ ਕਿ ਮਾਨ ਸਾਹਿਬ ਸਾਇੰਸ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਆ ਧਿਆਨ ਦੇ ਰਹੇ ਆ ਸੋ ਬਲੈਸਡ ਆ ਹੈ ਨਾ ਸਾਇੰਸ ਕਰਕੇ ਕਿਆ ਬਾਤ ਆ ਰੋਸ਼ਨੀਆਂ ਨਾਲ ਸਾਰੀ ਦੁਨੀਆ ਸਜਾਈ ਆ ਮੰਨਿਆ ਕਿ ਤੇਰੇ ਕੋਲ ਅੰਨਾ ਗਿਆਨ ਹੈ ਪਰ ਮੇਰੀ ਜਾਨ ਪਰ ਤੱਕ ਵਿਗਿਆਨ ਹੈ ਇਹ ਵੀ ਸਾਇੰਸ ਦਾ ਨਾ ਦਾ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਪੋਸਟਰ ਬਹੁਤ ਘੈਂਟ ਬਣਾਇਆ ਹੈ ਨਾ ਇਹਦਾ ਇਹਦਾ ਮੂਵੀ ਦੀ ਕਲਿੱਪ ਕਲਿੱਪ ਚੋਂ ਕੱਟਿਆ ਨੱਚਦਾ ਏ ਕੋਈ ਕੋਈ ਸਿਰ ਨੂੰ ਘੁਮਾਉਂਦਾ ਏ ਚਮਚਿਆਂ ਦੀ ਡਿਊਟੀ ਬੰਦੇ ਪੱਟਣ ਤੇ ਲਾਉਂਦਾ ਏ ਧਰਮਾਂ ਦੇ ਨਾਂ ਤੇ 84 ਕੋਈ ਕਰਾਉਂਦਾ ਏ ਮੇਰਾ ਨੀ ਖਿਆਲ ਰੱਬ ਧਰਤੀ ਤੇ ਆਉਂਦਾ ਏ ਇਹ ਵੀ ਸਹੀ ਆ ਚਾਹੇ ਤੂੰ ਪਹਾੜੇ ਵਾਂਗੂ ਰੱਟ ਜੱਟੀਏ ਗੱਲਾਂ ਗੱਲਾਂ 'ਚ ਮਾਨ ਸਾਹਿਬ ਹਣਾ ਐਕਸਪੋਜ਼ ਕਰਦੇ ਆ ਸਾਰਿਆਂ ਦੇ ਚਿਹਰੇ ਬਾਕੀ ਤੁਸੀਂ ਆਪ ਸਮਝਦਾਰ ਹੋ ਇਫ ਯੂ ਨੋ ਯੂ ਨੋ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟ
ਦੇਖੋ ਨਾ ਇੱਕ ਹੁੱਕ ਲਾਈਨ ਬਣਾ ਕੇ ਮਾਨ ਸਾਹਿਬ ਨੇ ਕਿੱਡੇ ਅਲੱਗ ਅਲੱਗ ਤਰੀਕੇ ਨਾਲ ਅੰਤਰੇ ਬਣਾਏ ਹੈ ਨਾ, ਹਰੇਕ ਚੀਜ਼ ਦੀ ਗੱਲ ਹੋਈ ਹੈ, ਲਾਸਟ ਪੈਰੇ 'ਚ ਵਿਗਿਆਨ ਦੀ ਗੱਲ ਕੀਤੀ, ਹੁਣ ਇੱਥੇ ਐਕਸਪੋਜ਼ ਕੀਤਾ ਜਾ ਰਿਹਾ ਨਾ ਬਹੁਤ ਸਾਰੀਆਂ ਚੀਜ਼ਾਂ ਨੂੰ, ਪਹਿਲੇ ਪੈਰੇ 'ਚ ਵੀ ਐਕਸਪੋਜ਼ ਕੀਤਾ ਜਾ ਰਿਹਾ ਸੀ, ਡਾਇਰੈਕਟਲੀ ਇਨਡਾਇਰੈਕਟਲੀ ਵੀ ਦੱਸਿਆ ਜਾ ਰਿਹਾ ਅੱਗੇ ਗਾਣੇ 'ਚ ਕੀ ਹੋਣ ਵਾਲਾ। ਸੋ ਮਤਲਬ ਕਿੱਡਾ ਵਧੀਆ ਹੈ ਨਾ, ਇੱਕ ਇਹ ਵੀ ਡਿਫਰੈਂਟ ਚੀਜ਼ ਆ, ਮਤਲਬ ਇੱਦਾਂ ਨਹੀਂ ਹੈ ਨਾ ਵੀ ਇੱਕ ਹੁੱਕ ਆ ਕਿ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਹੁਣ ਇਹ ਨਹੀਂ ਕਿ ਫਿਰ ਸਾਰੇ ਗਾਣੇ 'ਚ ਕੁਛ ਉੱਦਾਂ ਦੇ ਹੈ ਨਾ, ਡਿਫਰੈਂਟ ਡਿਫਰੈਂਟ ਚੀਜ਼ਾਂ ਚੱਲਦੀਆਂ, ਉਹ ਚੀਜ਼ ਮੈਨੂੰ ਘੈਂਟ ਲੱਗਦੀ ਯਾਰ, ਹੁਣ ਪਤਾ ਹੀ ਨਹੀਂ ਅਗਲੇ ਪਹਿਲੇ 'ਚ ਕੀ ਗੱਲ ਹੋਣੀ ਹੈ ਨਾ। ਮਿਹਨਤ ਹੈ ਯਾਰੋ ਇਹ ਕੋਈ ਚਮਤਕਾਰ ਨੀ, ਪਰਦਾ ਉਡਾਣ ਨਿਤ ਨਵੀਂ ਸੰਸਾਰ ਨੀ, ਉੱਚ ਗਏ ਮੂਨ ਉੱਤੇ ਮੰਗਲ ਦੀ ਤਿਆਰੀ ਹੈ, ਮਿਹਨਤ ਕਸ਼ਾ ਨੂੰ ਯਾਰੋ ਕਿਰਤ ਦੀ ਖੁਮਾਰੀ ਹੈ, ਦੇਖੀ ਜਾ ਹਵਾ ਦੇ ਵਿੱਚ ਉੱਡਣੀ ਯਾਰੇ ਲਾਂ, ਹੋਣੀਆਂ ਭਵਿੱਖ ਵਿੱਚ ਪਾਣੀ ਉੱਤੇ ਖੇਲਾਂ, ਬਿਨਾਂ ਨੀਹਾਂ ਤੋਂ ਮਕਾਨੀ ਅਤੇ ਸ਼ੈੱਡ ਨੀ, ਦੇਖੀ ਚੱਲ ਹਵਾ ਵਿੱਚ ਵਿਛਣਗੇ ਬੈੱਡ ਨੀ, ਕੋਈ ਵੱਡੀ ਗੱਲ ਨਹੀਂ ਹੋ ਸਕਦਾ ਯਾਰ, ਖੁਦ ਨੂੰ ਬਦਲ ਫਟਾਫਟ ਜੱਟੀਏ, ਤੂੰ ਵੀ ਅਪਗ੍ਰੇਡ ਹੋ ਗਿਆ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਬੜੀ ਖੂਬਸੂਰਤ ਚੀਜ਼ ਲੱਗੀ ਹੈ ਨਾ, ਉੱਤੇ ਨੀਲੀ ਛੱਤ ਥੱਲੇ ਜੱਟ ਵੱਲੋਂ, ਮਤਲਬ ਦੱਸ ਰਹੇ ਕਿ ਉੱਤੇ ਨੀਲੀ ਛੱਤ ਆ, ਜਦੋਂ ਮੈਂ ਗਾਣਾ ਲਿਖ ਰਿਹਾ ਬਣਾ ਰਿਹਾ ਥੱਲੇ ਜੱਟ ਬੈਠਾ ਅਤੇ ਜੱਟ ਇਹ ਸਾਰੀਆਂ ਗੱਲਾਂ ਕਰ ਰਿਹਾ, ਤਾਂ ਸੁਣੋ ਸੁਣਨ ਵਾਲੀਆਂ ਗੱਲਾਂ, ਸੋਚ ਵਿਚਾਰਨ ਵਾਲੀਆਂ ਗੱਲਾਂ, ਕਈ ਲੋਕ ਹਾਂ ਟ੍ਰੋਲ ਵੀ ਕਰਦੇ ਆ ਮਾਨ ਸਾਹਿਬ ਦੀਆਂ ਕਾਫੀ ਚੀਜ਼ਾਂ ਨੂੰ, ਬਟ ਜਿਹਨੇ ਕੁਛ ਚੰਗਾ ਸਿੱਖਣਾ ਉਹਨੇ ਕਿਸੇ ਤੋਂ ਵੀ ਸਿੱਖ ਲੈਣਾ, ਜਿਹਨੇ ਮਜ਼ਾਕ ਬਣਾਉਣਾ, ਜਿਹਨੇ ਸਿਰਫ ਕਮੈਂਟਾਂ ਜੋਗੇ ਹੁੰਦੇ ਆ ਜਿਹੜੇ, ਉਹ ਕਮੈਂਟਾਂ 'ਚ ਮਾੜਾ ਚੰਗਾ ਬੋਲਦੇ ਰਹਿੰਦੇ, ਉਹ ਤਾਂ ਕਿਸੇ ਨੂੰ ਵੀ ਨਹੀਂ ਛੱਡਦੇ ਕੋਈ ਚੰਗਾ ਕਰਦੇ, ਉਹਨੂੰ ਕਿਹੜਾ ਜੇ 10 ਬੰਦੇ ਸਹੀ ਕਹਿੰਦੇ ਇੱਕ ਦੋ ਤਾਂ ਉੱਥੇ ਵੀ ਹੁੰਦੇ ਹੀ ਆ ਨਾ ਮਾੜਾ ਕਹਿਣ ਵਾਲੇ, ਸੋ ਡੋਂਟ ਕੇਅਰ ਬਰੋ, ਚੱਲਦਾ ਰਹਿੰਦਾ, ਉਹਨੂੰ ਫਰਕ ਨਹੀਂ ਪੈਂਦਾ ਅਗਲੇ ਨੂੰ। ਕੰਪੋਜੇ ਹੋਊਗੀ ਲੱਗਦਾ ਉਹਨਾਂ ਨਾ, ਵੈਸਟ ਚ ਕਮਲੇ ਆ ਤੂਣੇ ਨਹੀਂ ਉਹ ਲੱਗਦੇ, ਗੋਡ ਦੇ ਨਾ ਉੱਤੇ ਸਾਧ ਨਹੀਂ ਉਹ ਠੱਗਦੇ, ਸ਼ਾਬਾਸ਼ ਲੱਭਾਂ ਚ ਚਿਰਾਗ ਕੁੜੇ ਮੱਗਦੇ, ਇਸ ਲਈ ਜਵਾਨ ਬੱਚੇ ਫੌਰਨ ਨੂੰ ਭੱਜਦੇ, ਇਹ ਵੀ ਗੱਲ ਸਹੀ ਹੈ, ਚੜ੍ਹਦੇ ਜਹਾਜ਼ ਫਟਾਫਟ ਜੱਟੀਏ, ਬਹੁਤ ਖਤਰਨਾਕ ਗੱਲ ਸੀ ਨਾ, ਸਹੀ ਹੈ, ਡਿਫਰੈਂਸ ਹੈ ਉਹਨਾਂ ਦੇ ਕਲਚਰ 'ਚ ਅਤੇ ਆਪਣੇ ਕਲਚਰ 'ਚ, ਕਹਿੰਦਾ ਉੱਥੇ ਇੱਦਾਂ ਨਹੀਂ ਹੁੰਦਾ, ਉੱਥੇ ਇੱਦਾਂ ਹੁੰਦਾ, ਉੱਥੇ ਇੱਦਾਂ ਨਹੀਂ ਹੁੰਦਾ, ਇੱਥੇ ਇੱਦਾਂ ਹੁੰਦਾ, ਬਟ ਕਮਾਲ ਦੀ ਗੱਲ ਹੈ ਨਾ, ਇਹ ਤਾਂ ਸੋਚ ਵਿਚਾਰਨ ਵਾਲੀ ਗੱਲ ਆ ਵੀ ਮਾਨ ਸਾਹਿਬ ਇਹ ਕਹਿ ਕੀ ਗਏ, ਤਾਂ ਹੁਣ ਜਨਤਾ ਸਹੀ ਗੱਲ ਆ ਕਿਤੇ ਨਾ ਕਿਤੇ ਇਹ ਵੀ ਐਗਰੀ ਕਰਨਾ ਬਣਦਾ ਇਸ ਗੱਲ ਨਾਲ ਵੀ ਯਾਰ, ਕਿ ਜਨਤਾ ਤਾਂ ਬਾਹਰ ਨੂੰ ਭੱਜਦੀ ਹੈ ਕਿਉਂਕਿ ਉੱਥੇ ਵਧੀਆ ਹੈ ਨਾ, ਕਲੱਬਾਂ ਦੇ ਵਿੱਚ ਲੋਕਾਂ ਨੂੰ ਸਭ ਕੁਛ ਦਿਖਦਾ ਵਧੀਆ ਹੈ ਨਾ, ਰੰਗੀਨ ਮਾਹੌਲ ਉੱਥੇ ਆਪਣੇ ਵਾਲੇ, ਆਪਣੇ ਇੱਥੇ ਥੋੜ੍ਹੇ ਲੋਕ ਰਿਲੀਜੀਅਸ ਆ ਧਾਰਮਿਕ ਆ, ਉੱਥੇ ਕੁਛ ਹੋਰ ਕੁਛ ਚੱਲਦਾ ਤਾਂ ਜਨਤਾ ਭੱਜਦੀ। ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, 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 ਯਾਰ ਮਿਊਜ਼ਿਕ ਹੈ ਡਾ, ਕਿਤਾਬ ਜਾਣ ਸਾਇੰਸ ਵਾਲੇ ਰਾਜ਼ ਨਹੀਂ, 3D ਬਣਾਊਗਾ ਦਿਹਾੜੀ ਵਿੱਚ ਤਾਜ ਨਹੀਂ, ਬੁੱਧੀਮਾਨ ਬੈਠ ਕੇ ਵੀ ਹੁਣ ਤਾਂ ਨਿਤ ਬੁਣਦੇ, ਫੁੱਲ ਫੇਸਬੁੱਕ ਉੱਤੇ ਹੱਬਲੀਆਂ ਸੁਣਦੇ, ਪੈਸੇ ਵਾਲਿਆਂ ਨੇ ਮਾਡਲ ਹੋ ਜਾਣਾ ਹੈ, ਇੰਪੋਸੀਬਲ ਜਾਣੀ ਅੱਖਰ ਪੁਰਾਣਾ ਹੈ, ਬਾਬਾ ਗੁਰੂ ਨਾਨਕ। ਯਾਰ ਬਹੁਤ ਵੱਡੀ ਗੱਲ ਆ, ਕੀ ਸਹੀ ਗੱਲ ਆ, ਜਿਨ੍ਹਾਂ ਕੋਲ ਪੈਸਾ ਉਹਨਾਂ ਨੇ ਅਮਰ ਵੀ ਹੋ ਜਾਣਾ, ਸਹੀ ਗੱਲ ਆ, ਅਤੇ ਜਿਹੜੇ ਆਪਣੇ ਵਰਗੇ ਆ ਉਹ, ਮਤਲਬ ਆਹ ਗੱਲ ਵੀ ਮੈਨੂੰ ਵਧੀਆ ਵੱਡੀ ਲੱਗੀ ਕਿ ਜਦੋਂ ਮਾਨ ਸਾਹਿਬ ਨੇ ਕਿਹਾ ਕਿ ਇੰਪੋਸੀਬਲ ਪੁਰਾਣਾ ਵਰਡ ਹੋ ਜਾਣਾ ਕਿਸੇ ਟਾਈਮ ਨੂੰ, ਹੈ ਨਾ ਹਰੇਕ ਚੀਜ਼ ਪੋਸੀਬਲ ਹੋ ਹੀ ਜਾਣੀ ਆ। ਸੋ ਉੱਦਾਂ ਹੀ ਹੈ ਨਾ ਮਾਨ ਸਾਹਿਬ ਨੇ ਫਿਰ ਕਿਹਾ ਕਿ ਜਿਹੜੇ ਪੈਸੇ ਵਾਲੇ ਉਹਨਾਂ ਨੇ ਇਮੋਰਟਲ ਹੋ ਜਾਣਾ, ਮਤਲਬ ਅਮਰ ਹੋ ਜਾਣਾ, ਕਿਆ ਬਾਤ, ਉਹ ਵੀ ਡਿਫਰੈਂਟ ਚੀਜ਼ ਹੈ ਯਾਰ। ਪੀਰ ਰਵਿਦਾਸ ਦਾ ਕਿਰਤ ਵਾਲਾ ਫਾਰਮੂਲਾ ਸੱਚ ਹੋ ਜਾਣਾ ਹੈ, ਅੱਛਾ ਜੱਟ ਵਾਲੀ ਰੱਸੀ ਵੱਟ ਜੱਟੀਏ, ਪੁਰਾਣੀਆਂ ਗਾਤਾਂ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ,
ਮਾਂ ਸਾਹਿਬ ਦੇ ਗਾਣੇ ਚੱਕ ਜੀ ਮੈਂ ਹੋਰ ਨੋਟ ਕਰਦਾ ਜਦੋਂ ਮਿਊਜ਼ਿਕ ਸੁਣਨਾ ਸ਼ੁਰੂ ਕਰਦਾ ਮੈਨੂੰ ਠੀਕ ਠੀਕ ਲੱਗਦਾ ਹੁੰਦਾ ਜੋ ਸੁਣਦਾ ਰਹਿੰਦਾ ਨਾ ਗਾਣਾ 5 ਮਿੰਟ ਹੋ ਗਏ ਹੁਣ ਸੂਟ ਕਰ ਰਿਹਾ ਹੁਣ ਮਤਲਬ ਕੰਨਾਂ ਨੂੰ ਵਧੀਆ ਲੱਗ ਰਿਹਾ ਸੁਣ ਕੇ ਮਜ਼ਾ ਆ ਰਿਹਾ ਹੁਣ ਦੇ ਸਾਰ ਕੇ ਇੱਕ ਵੀ ਹੁੰਦਾ ਮਿਊਜ਼ਿਕ ਨਾ ਸੁਣਿਆ ਹੈ ਜੁੱਤੀ ਮੂਰੇ ਭੂਤ ਡਾਂਸ ਕਰਦਾ ਚੱਕ ਝਾੜੂ ਮੱਥਾ ਤੂੰ ਸਵਾਰ ਕੋੜੇ ਕਰਦਾ ਬਾਲਿਆ ਗਲਾਈਏ ਛਿਟਮੀ ਦੇਖ ਵਰਦਾ ਐਵੇਂ ਨਾ ਸ਼ੇਰੀ ਕਹਿ ਮਿੱਟੀ ਪੱਟ ਜੱਟੀਏ ਯੂ ਨੋ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਇੱਕ ਦਿਨ ਜਾਊ ਬੰਦਾ ਮੰਗਲ ਤੋਂ ਪਾਰੇ ਹੋਏ ਸੈਟਨ ਤੋਂ ਹੋਊ ਹੀਰਿਆਂ ਦਾ ਵਪਾਰੇ ਹੋਏ ਵੀਨਸ ਤੇ ਹੋਊ ਔਰਤਾਂ ਦੀ ਸਰਕਾਰੇ ਹੋਏ ਮਰਕਰੀ ਤੋਂ ਵਗੂ ਪਾਰੇ ਵਾਲੀ ਤਾਰੇ ਹੋਏ ਜੁਪੀਟਰ ਤੇ ਐਸ਼ਟੂਓ ਵਾਧੂ ਮੇਰੇ ਯਾਰ ਯੂਰੇਨਸ ਤੇ ਬਰਫ ਦੀ ਮਾਣਾਂਗੇ ਬਾਹਰ ਨੈਪਚੂਨ ਤੇ ਜਾਊਗੀ ਆਸ਼ਕਾਂ ਦੀ ਡਾਰ ਕਿਆ ਬਾਤ ਹੈ ਸਾਰੇ ਗ੍ਰਹਿ ਹੀ ਮਤਲਬ ਇੱਕ ਪੈਰੇ ਚ ਗਿਣਾ ਤੇ ਆ ਕ੍ਰੇਜ਼ੀ ਯਾਰ ਲਾਈਕ ਡਿਫਰੈਂਟ ਹੀ ਯਾਰ ਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਓਕੇ ਇਟਸ ਓਵਰ ਨੋ ਪਿਕਚਰ ਅਭੀ ਬਾਕੀ ਹੈ ਬਾਹਰ ਨਾ ਕੋਈ ਸਜਦਾ ਵੀਕਐਂਡ ਉੱਤੇ ਗੋਰਾ ਦਾਰੂ ਨਾਲ ਰੱਜਦਾ 5 ਦਿਨ ਮਨ ਮਾਰ ਕਰਦੇ ਨੇ ਕੰਮ ਨੀ 2 ਦਿਨ ਫਨ ਨਾਲੇ ਮਾਰਦੇ ਨੇ ਦਮ ਨੀ ਇਸ ਮੁਲਕ ਵਿੱਚ ਕਾਗਜ਼ੀ ਆਜ਼ਾਦੀ ਹੈ ਗੁਰਬਾ ਵਿਚਾਰਾ ਹਰ ਯੁੱਗ ਫਰਿਆਦੀ ਹੈ ਮਾਤੇ ਪਰਮਾ ਤੋਂ ਮੁਕਤ ਸਾਰੀ ਦੁਨੀਆ ਸੌ ਤੇਰੀ ਬੜੀ ਓ ਪਿਆਰੀ ਇਹ ਦੁਨੀਆ ਸਿਨਮੇ ਚ ਚੱਲ ਤੈਨੂੰ ਫਿਲਮ ਦਿਖਾ ਦਿਆਂ ਆ ਕਿਸੇ ਕੈਫੇ ਉੱਤੇ ਕੌਫੀ ਮੈਂ ਪਿਲਾ ਦਿਆਂ ਚੱਲ ਤੈਨੂੰ ਸਾਰੀ ਦੁਨੀਆ ਘੁਮਾ ਦਿਆਂ ਆ ਬੈਠ ਗੱਡੀ ਸਿਲਕ ਰੂਟ ਉੱਤੇ ਪਾ ਦਿਆਂ ਚੱਲ ਮੋੜਿਆ ਗੱਲਾਂ ਦਾ ਕੱਟ ਜੱਟੀਏ ਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਪਹਿਲੀ ਵਾਰ ਮੈਂ ਦੇਖਿਆ ਮਾਨ ਸਾਹਿਬ ਨੂੰ ਮਤਲਬ ਵਿਦੇਸ਼ ਦੀ ਚਰਚਾ ਕਰਦੇ ਨੇ ਮਤਲਬ ਮੈਂ ਸ਼ਾਇਦ ਕੋਈ ਗਾਣਾ 'ਚ ਹੋਰ ਵੀ ਕੀਤੇ ਹੋਏ ਮਿਸਿੰਗ ਹੋ ਗਿਆ ਵਾ ਬਟ ਬਾਹਰਲੇ ਮੁਲਕਾਂ ਦੀ ਮਾਨ ਸਾਹਿਬ ਦੇ ਗਾਣੇ 'ਚ ਜ਼ਿਆਦਾ ਇੰਨੀ ਚਰਚਾ ਹੁੰਦੀ ਨਹੀਂ ਇਸ ਵਾਰ ਤਾਂ ਚਰਚਾ ਕੀਤੀ ਗਈ ਡਿਫਰੈਂਟ ਜਿਹੇ ਤਰੀਕੇ ਨਾਲ ਕੀਤੀ ਗਈ ਹੈ ਨਾ ਕਿ ਲਾਈਕ ਬਾਹਰ ਇਹ ਸਭ ਕੁਛ ਹੁੰਦਾ ਇੱਦਾਂ ਇੱਦਾਂ ਕੁਛ ਹੋ ਰਿਹਾ ਵੀ ਹੈ ਨਾ ਮੂਵੀ ਦੇਖਣ ਜਾਂਦੇ ਉੱਥੇ ਲੋਕ ਜਾਂ ਕਿਸੇ ਕੈਫੇ 'ਤੇ ਕੌਫੀ ਪੀ ਲਓ ਇਕੱਠੇ ਬੈਠ ਕੇ ਮਤਲਬ ਆਪਣੇ ਵਾਲੇ ਚੀਜ਼ ਨੇ ਉੱਥੇ ਮਤਲਬ ਕਾਗਜ਼ੀ ਵੀ ਮਤਲਬ ਇੰਡੀਪੈਂਡੈਂਸ ਹੈਗੀ ਆ ਉੱਥੇ ਉਹ ਚੀਜ਼ ਹੈ ਨਾ ਮਤਲਬ ਮੋਸਟ ਆਫ ਮੈਨੂੰ ਮਾਨ ਸਾਹਿਬ ਦੇ ਗਾਣੇ ਉੱਥੇ ਵਧੀਆ ਲੱਗਦੇ ਜਦੋਂ ਪੰਜਾਬ ਦੀ ਗੱਲ ਕਰਦੇ ਆ ਕਿ ਘੁੰਮ ਕੇ ਮੈਂ ਦੇਖਿਆ ਦੁਨੀਆ ਸਾਰੀ ਲੱਭਣੀ ਨਹੀਂ ਮੌਜ ਪੰਜਾਬ ਵਰਗੀ ਉਹ ਸਭ ਚੀਜ਼ਾਂ ਨੀਲੀ ਛੱਤ ਥੱਲੇ ਜੱਟ ਜੱਟੀਏ ਉੱਤੇ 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 ਨੀਲੀ ਛੱਤ ਥੱਲੇ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਬਹੁਤ ਸੋਹਣੀ ਕੈਪਸ਼ਨ ਬਣੂਗੀ ਇਸ ਹੁੱਕ ਦੀ ਮਾਨ ਸਾਹਿਬ ਦੀਆਂ ਫੋਟੋਆਂ ਜਿੱਦਾਂ ਗੱਡੀਆਂ ਪਿੱਛੇ ਚੀਜ਼ਾਂ ਲਿਖੀਆਂ ਹੁੰਦੀਆਂ ਉਹ ਉੱਦਾਂ ਲਿਖਿਆ ਜਾ ਸਕਦਾ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਮਤਲਬ ਕੈਚੀ ਹੁੱਕ ਆ ਇੱਕੋ ਦਮ ਸੁਣ ਕੇ ਹੁਣ ਆਪਾਂ ਇੱਕ ਵਾਰੀ ਸੁਣ ਲਿਆ ਗਾਣਾ ਹੁਣੇ ਮੈਨੂੰ ਲੱਗਦਾ ਨਹੀਂ ਆਪਾਂ ਨੂੰ ਜਦੋਂ ਤੱਕ ਆਪਾਂ ਮਰਦੇ ਨਹੀਂ ਉਦੋਂ ਤੱਕ ਇਹ ਹੁੱਕ ਭੁੱਲੂਗੀ ਕਿਉਂਕਿ ਇਹ ਬਹੁਤ ਕੈਚੀ ਲੱਗ ਰਹੀ ਆ ਹੁੱਕ ਹੈ ਨਾ ਕਿ ਆਪਾਂ ਨੂੰ ਕਿਤੇ ਵੀ ਇੱਦਾਂ ਦੀ ਕੋਈ ਰੈਫਰੈਂਸ ਜੀ ਯਾਦ ਹੋਈ ਆਪਾਂ ਨੂੰ ਉਹਦੀ ਯਾਦ ਆ ਜੂਗੀ ਕਿ ਹਾਂ ਯਾਰ ਇੱਕ ਹੁੱਕ ਹੀ ਸੀਗੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ ਹੈ ਨਾ ਜਿੱਦਾਂ ਪੁਰਾਣੀਆਂ ਕਈ ਕਹਾਵਤਾਂ ਆਪਣੇ ਮੂੰਹ 'ਤੇ ਚੜੀਆਂ ਪਈਆਂ ਹੁੰਦੀਆਂ ਸੋ ਉੱਦਾਂ ਹੀ ਗਾਣਾ ਬਹੁਤ ਘੈਂਟ ਸੀ ਮਾਨ ਸਾਹਿਬ ਦੇ ਗਾਣੇ ਤੁਹਾਨੂੰ ਪਤਾ ਹੀ ਆ ਥੋੜ੍ਹਾ ਜਿਹਾ ਬਾਕੀ ਗਾਣਾ ਤੋਂ ਡਿਫਰੈਂਸ ਸੀਗਾ ਕੁਛ ਹੋਰ ਕਰਨ ਦੀ ਕੋਸ਼ਿਸ਼ ਕੀਤੀ ਆ ਕੁਛ ਹੋਰ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਆ
ਬਾਕੀ ਓਵਰਆਲ ਤੁਹਾਡਾ ਇਸ ਗਾਣੇ ਬਾਰੇ ਕੀ ਖਿਆਲ ਆ, ਤੁਹਾਨੂੰ ਇਹ ਗਾਣਾ ਕਿੱਦਾਂ ਦਾ ਲੱਗਿਆ, ਕੀ ਤੁਹਾਨੂੰ ਵਧੀਆ ਲੱਗਿਆ ਇਸ ਗਾਣੇ 'ਚ, ਕੀ ਵਧੀਆ ਨਹੀਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ 'ਚ।